ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿੰਡ ਢਪਈ ਜ਼ਿਲ੍ਹਾ ਗੁਰਦਾਸਪੁਰ ਨੇੜੇ ਕਾਦੀਆਂ ਦੇ ਵਿੱਚ ਪਹੁੰਚੇ ਹਾਂ। ਮੇਰੇ ਨਾਲ ਮਾਤਾ ਜੀ ਬੈਠੇ ਨੇ। ਇਹਨਾਂ ਦੇ ਪਤੀ ਭਾਈ ਸਾਹਿਬ ਭਾਈ ਬਲਵੰਤ ਸਿੰਘ, ਜਿਨ੍ਹਾਂ ਨੇ ਆਪਣੇ ਆਪ ਨੂੰ ਕੌਮ ਦੇ ਲਈ ਜਿਹੜਾ ਵਾ ਕੁਰਬਾਨ ਕੀਤਾ ਹੈ। ਗੱਲਬਾਤ ਕਰਦੇ ਹਾਂ ਮਾਤਾ ਜੀ ਦੇ ਨਾਲ। ਮਾਤਾ ਜੀ, ਜਦੋਂ ਇਹ ਜਾਂਦੇ ਆ ਸੰਘਰਸ਼ ਦੇ ਵਿੱਚ ਬਾਪੂ ਜੀ ਹੋਣੀ, ਹਾਂਜੀ, ਉਦੋਂ ਕੌਣ ਕੌਣ ਸੀ ਪਰਿਵਾਰ ਦੇ ਵਿੱਚ ਜੀ? ਉਹਨਾਂ ਦੇ ਘਰ ਜੇ ਜਾਂਦਾ ਰਿਹਾ, ਇਹਨਾਂ ਦੇ ਸਤਨਾਮ ਸਿੰਘ ਦੇ ਘਰ। ਨਹੀਂ, ਜਦੋਂ ਜਦੋਂ ਮੰਨ ਲਓ ਇੱਥੇ ਤੁਸੀਂ ਪਰਿਵਾਰ, ਤੁਹਾਡੇ ਪਰਿਵਾਰ 'ਚ ਉਦੋਂ ਕੌਣ ਕੌਣ ਸੀ ਜਦੋਂ ਮੰਨ ਲਓ ਇਹ ਜਾਂਦੇ ਸੰਘਰਸ਼ ਦੇ ਵਿੱਚ? ਉਹਦੇ ਸੱਸ ਸਹੁਰਾ ਮੇਰਾ ਹੈਗੇ, ਅੱਛਾ, ਸੱਸ ਵੀ ਸਹੁਰਾ ਵੀ, ਦੇਰ ਹੀਗਾ, ਜੇਠ ਵਾ ਘਰ ਉਹਨਾਂ ਦਾ ਵੱਡਾ, ਗਾੜੀਆ ਕੱਡਾ ਵਾ ਉਹਨਾਂ ਦਾ, ਉਹ ਹੱਟ ਤੋਂ ਵੱਡਾ ਵਾ। ਠੀਕ ਇਹ ਹੈ, ਸਾਰਾ ਪਰਿਵਾਰ ਇੱਥੇ ਹੁੰਦਾ ਸੀ ਠੀਕ ਹੈ ਜੀ। ਜਦੋਂ ਮਾਰਿਆ ਵਾ। ਨਹੀਂ, ਇਹ ਕੰਮ ਕੀ ਕਰਦੇ ਸੀ ਉਦੋਂ? ਕੰਮ ਉਦੋਂ ਤਾਂ ਕਰਦਾ ਹੀ, ਕੰਮ ਇੱਥੇ ਕਰਦਾ ਸੀਗਾ ਤੇ ਮੁੜ ਕੇ ਮਜ਼ਦੂਰੀ ਕਰਨ ਡਿਆ ਪਿਆ। ਜੇ ਗਰੀਬੀ ਜ਼ਿਆਦਾ ਆ ਗਈ ਫਿਰ ਮਜ਼ਦੂਰੀ ਕਰਨ ਡਿਆ ਪਿਆ। ਗਰੀਬੀ ਕਿੱਦਾਂ ਆ ਗਈ? ਗਰੀਬੀ ਇਤਨਾ ਪਿਆਲੀ ਪੋਲੀ ਵੇਖ ਗਈ ਸਾਰੀ, ਉਹ ਵੀ ਗੋਲੀਆਂ ਗਾਲੀਆਂ ਖਾਂਦਾ ਸੀ ਅੱਛਾ, ਤੇ ਗਰੀਬੀ ਆ ਗਈ। ਫਿਰ ਨਿਆਣੇ ਹੋ ਗਏ ਤੇ ਗਰੀਬੀ ਆ ਗਈ, ਨਹੀਂ ਇੰਨੀ ਆਮਦਨ ਹੈਗੀ, ਪਿਆਲੀ ਵੇਚ ਲਈ ਤੇ ਮੁੜ ਕੇ ਉੱਧਰ ਜਾਣ ਡਿਆ ਪਿਆ। ਸਤਨਾਮ ਸਿੰਘ ਆਉਣ ਡਿਆ ਪਿਆ ਸਾਡੇ ਘਰ, ਕਹਿੰਦੇ ਇਹਨਾਂ ਆਨੰਦਪੁਰ ਦੇ ਮੇਲੇ ਜਾਣਾ ਸੀ। ਉਹ ਕਹਿੰਦਾ ਵੀ ਮੇਰੇ ਨਾਲ ਮੇਲੇ ਚੱਲ, ਮੇਰੇ ਗੰਢੇ ਲਵਾ ਦੇ। ਅੱਛਾ, ਉਹ ਗੰਢੇ ਲਵਾਉਣ ਲੈ ਚਲ ਗਿਆ ਇੱਥੋਂ ਲਿਖ ਕੇ। ਤੇ ਮੈਂ ਰਵਾਂਦੀ ਰਹੀ, ਮੈਂ ਨਾ ਜਾ। ਜੇਠ ਮੇਰੇ ਨੇ ਵੀ ਆਖਿਆ ਵੀ ਤੂੰ ਨਾ ਜਾ, ਬਲਵੰਤ ਉੱਥੇ ਨਾ ਦਾ, ਸਤਨਾਮ ਇਸ ਤਰ੍ਹਾਂ ਦਾ ਵਾ ਵੀ ਖਤਰਨਾਕ ਬੰਦਾ, ਉੱਥੇ ਨਾ ਜਾ। ਤੇ ਉਹਦਾ ਭਰਾ ਕਿਤੇ ਗੱਡੀ 'ਚ ਚਲਾਉਂਦਾ, ਉਹਦੇ ਕੋਲ ਭੁੱਕੀ ਭੱਕੀ ਉਹਨੇ ਲੈ ਆਉਣੀ ਤੇ ਇਹ ਰਹਿੰਦੀ ਕਿ ਉੱਥੇ ਪੀਂਦੇ ਰਹੇ। ਇਹ ਉਹਦੇ ਲੱਭ ਨਾਲ ਚਲ ਗਿਆ ਤੇ ਮੈਂ ਵੀ ਇਹਨੂੰ ਕੋਈ ਆਖਣਾ ਵੀ ਤੂੰ ਰੋਟੀ ਰੜੀ ਇੱਥੋਂ ਖਾਇਆ ਕਰ ਆਣ ਕੇ, ਤੇ ਤੂੰ ਨਾ ਉੱਥੇ ਰਿਹਾ ਕਰ। ਪਰ ਨਹੀਂ, ਮੇਰੇ ਆਖੇ ਨਹੀਂ ਲੱਗਾ, ਨਹੀਂ ਮੰਨੀ ਇਹਨੇ, ਮੇਰੇ ਆਖੇ ਨਹੀਂ ਲੱਗਾ। ਤੇ ਇਹਨੇ ਮੁੜ ਕੇ ਉਹ ਜਿੱਦਣ ਇਹਦੇ ਲਾਡੀ ਜਿਹੜਾ ਵਾ ਖਜਾਲੇ ਦਾ, ਉਹ ਆਇਆ ਵਾ। ਉਹ ਕਿਤੇ ਨਹਿਰ ਸੁੱਕੀ ਸੀ ਤੇ ਉਹ ਨੰਗਾ ਚਲਾਉਣ ਘੇਰਾ ਪਿਆ ਨੇ, ਪੁਲਿਸ ਦਾ ਘੇਰਾ ਪਿਆ ਤੇ ਉਹ ਕਿਤੇ ਆ ਗਿਆ ਇਹਨਾਂ ਦੇ ਵਿੱਚ। ਉਹਦੇ ਕੋਲ ਬੈਗ ਹੀ ਅਸਲੇ ਦਾ ਬੈਗ ਹੀ ਉਹਨੇ ਲਿਆ ਕੇ ਸਰੋਂ ਇਹਨਾਂ ਦੇ ਘਰ ਲਾਗੇ, ਸਤਨਾਮ ਸਿੰਘ ਦੇ ਘਰ ਲਾਗੇ, ਤੇ ਉਹਨੇ ਬੈਗ ਜਿਹੜਾ ਵਿੱਚ ਸੁੱਟ ਦਿੱਤਾ। ਉਹ ਇਹਨਾਂ ਨੂੰ ਇੰਨਾ ਨਹੀਂ ਪਤਾ ਫਿਰ ਮਰ ਘੇਰਾ ਪਿਆ ਵਾ। ਇਹਨਾਂ ਦੇ ਵਿੱਚ ਆਣ ਕੇ ਬਹਿ ਗਿਆ, ਇਹਨਾਂ ਦੇ ਵਿੱਚ ਆਣ ਕੇ ਬਹਿ ਗਿਆ ਤੇ ਉਹਨੇ ਪੁਲਿਸ ਮਗਰ ਲੱਗੀ। ਉਹਨਾਂ ਆਣ ਕੇ ਜਦ ਸਰੋਂ ਫੋਲੀ, ਉਹ ਬੈਗ ਲੱਭ ਗਿਆ ਅਸਲੇ ਦਾ ਬੈਗ ਲੱਭ ਗਿਆ। ਤੇ ਉਹਨਾਂ ਨੇ ਫੜ ਕੇ ਤਿੰਨਾਂ ਨੂੰ ਫੜ ਲਿਆ ਤੇ ਉਹਨਾਂ ਦੇ ਗੋਲੀਆਂ ਮਾਰ ਕੇ ਤਿੰਨਾਂ ਨੂੰ ਮਾਰ ਦਿੱਤਾ ਉੱਥੇ ਹੀ, ਗੰਢੇ ਲਾਉਂਦਿਆਂ ਨੂੰ। ਗੰਢੇ ਲਾਉਂਦੇ ਮੈਂ ਉਹਦੀ ਮਾਂ ਨੇ ਬੜਾ ਰੌਲਾ ਪਾਇਆ, ਅਸੀਂ ਮਜ਼ਦੂਰ ਵਾ ਤੇ ਦਿਹਾੜੀ ਤੇ ਲਿਆਂਦਾ ਬੰਦਾ। ਤੇ ਉਹ ਸਾਨੂੰ ਤੇ ਪਤਾ ਲੱਗਾ ਜਦੋਂ ਗੋਲੀਆਂ ਚੱਲੀਆਂ ਤੇ ਆਖੇ ਬਣੀ ਕਿ ਉਹ ਇੱਧਰ ਠਾਠਾ ਹੋਣ ਡਈ ਆ ਮੁੰਡਾ ਉਹਦਾ ਨਿੱਕਾ ਜਿਹਾ ਕੁਛੜੀ, ਮੈਂ ਤਾਂ ਅੰਦਰ ਸਾਂ ਤੇ ਉਹ ਸਹੁਰਾ ਮੇਰਾ ਸੀ ਤਾਂ ਅਸੀਂ ਫੇਰ ਭੱਜੇ। ਉੱਦਾਂ ਇਹਨੂੰ ਮੈਂ ਸੁੱਟ ਕੇ ਘਰ ਤੇ ਭੱਜ ਗਈ ਮਗਰੇ ਹੀ। ਤੇ ਉਹ ਸਾਨੂੰ ਆਖੋ ਜਿਆਦਾ ਤੇ ਇੱਥੋਂ ਮੁੜ ਜਾਓ, ਪਿਛਾਂ ਬਾਬੇ ਤਿਆਣੇ ਲੱਗੋ ਹੀ, ਤੁਹਾਨੂੰ ਇੱਥੇ ਮਾਰ ਦੇਣਾ ਗੋਲੀਆਂ ਮਾਰ ਕੇ। ਅਸੀਂ ਜਦ ਡਰਦੇ ਮਰੇ ਨੌ ਸਹੁਰਾ ਇੱਧਰ ਨੂੰ ਆ ਗਏ ਡਿੱਗਦੇ ਢਹਿੰਦੇ। ਤੇ ਮੁੜ ਕੇ ਉਹਨਾਂ ਨੇ ਉਹ ਨਹਿਰ ਨੂੰ ਲੈ ਗਏ ਆ, ਗੱਡੀਆਂ 'ਚ ਪਾ ਕੇ ਲੱਦ ਕੇ। ਸਾਨੂੰ ਨਹੀਂ ਪਤਾ ਲੱਗਣ ਦਿੱਤਾ, ਨਾ ਫੁੱਲ ਦਿੱਤੇ ਆ, ਨਾ ਉਹਨਾਂ ਸਾਨੂੰ ਵਿਖਾ ਲਿਆ ਹੀ ਅੱਜ ਦੇ ਦਿਨ ਤੱਕ, ਕੱਖ ਨਹੀਂ ਪਤਾ ਲੱਗਾ। ਤੇ ਉਹ ਗੱਡੀਆਂ 'ਚ ਲੱਦ ਕੇ ਲੈ ਗਏ ਬਟਾਲੇ ਲੈ ਗਏ। ਤੇ ਮੁੜ ਕੇ ਸਾਨੂੰ ਇੱਥੇ ਵੀ ਘੇਰਾ ਪਾਉਂਦੇ ਰਹੇ, ਪੁਲਿਸ ਵਾਲੇ ਵੀ ਆਉਂਦੇ ਰਹੇ ਆ। ਤੇ ਉਹ ਜਿਹੜੇ ਦੂਜੇ ਆ CRP ਵਾਲੇ, ਮਿਲਟਰੀ ਵਾਲੇ, ਇਹ ਵੀ ਸਾਰੇ ਆਉਂਦੇ ਰਹੇ ਆ। ਇੱਥੇ ਘੇਰਾ ਪਾਉਂਦੇ ਰਹੇ, ਤੁਹਾਨੂੰ ਮਾਰ ਦੇਣਾ, ਪਲਾਨ ਕਰਨਾ, ਉਹ ਕਰ ਦੇਣਾ। ਤਾਂ ਅਸੀਂ ਤਾਂ ਮਰੋਣਾ ਪਿੱਟਣਾ ਉਹਨਾਂ ਗਾੜੀ, ਮੈਂ ਕਿ ਮਾਰ ਦੋ ਕਿ ਉਹਨੂੰ ਮਾਰਤਾ ਤੇ ਕਮਾਈ ਵਾਲਾ ਇਹਦਾ ਇੱਥੇ ਕਰਨਾ। ਉਹ 3 ਬੱਚੇ, ਇੱਕ ਬੱਚਾ ਸਾਡਾ ਮਰ ਗਿਆ, ਉਹ ਗੱਡੀ ਚਲਾਉਂਦਾ ਸੀ ਪਾਣੀਪਤ। ਇੱਕ ਬੱਚਾ ਬਾਹਰ ਵਾ, ਉਹਦੀ ਘਰ ਵਾਲੀ ਇੱਥੇ ਆ, ਕੋਠੀ ਪਾਈ ਉਹਨੇ ਮੈਤੇ, ਉੱਥੇ ਚਲ ਗਈ। ਦੂਜਾ ਮੁੰਡਾ ਬਾਹਰ ਵਾ, ਆਹ ਛੋਟਾ ਵਾ, ਇਹ ਉਦੋਂ ਨਿੱਕਾ ਜਿਹਾ ਸੀਗਾ। ਤੇ ਉੱਥੇ ਭੱਕੀ ਖਾਂਦਾ ਰਿਹਾ। ਉਹ ਕਿਤੇ ਖਤਰਨਾਕ ਜਾਣ ਨਹੀਂ ਪਤਾ ਕੀ ਹੋਇਆ ਤੇ ਕੀ ਨਹੀਂ, ਮਹਾਰਾਜ ਜਾਣੇ। ਤੇ ਉਹਨਾਂ ਨੇ ਗੋਲੀਆਂ ਮਾਰ ਕੇ ਇਹਨੂੰ ਮਾਰ ਦਿੱਤਾ ਵਾ। ਜਦੋਂ ਸਾਨੂੰ ਪਤਾ ਲੱਗਾ ਅਸੀਂ ਭੱਜੇ ਆ ਤੇ ਉਹਨੇ ਚਿਰ ਨੂੰ ਲੈ ਗਏ ਆ। ਮਤਲਬ ਉਹ ਇਸ ਕੰਮ 'ਚ ਕੋਈ ਲੈਕਾ ਦੇਕਾ ਕੋਈ ਨਹੀਂ? ਨਹੀਂ ਜੀ, ਇਹਦੇ ਵਿੱਚ ਨਹੀਂ, ਉਹਦੇ ਕੋਈ ਅੱਤਵਾਦੀਆਂ ਨਹੀਂ ਹੈਗਾ। ਉਹ ਹੈਗਾ ਸੀ ਗਰੀਬ ਤੇ ਮਜ਼ਦੂਰੀ ਕਰਦਾ ਸੀ, ਦਿਹਾੜੀ ਜੇ ਕੋ ਆਉਂਦਾ ਚਲ ਜਾਂਦਾ ਸੀ ਤੇ ਆਪਣਾ ਟਾਈਮ ਪਾਸ ਕਰੀਦਾ ਸੀ ਚਲ ਮਾੜਾ ਮੋਟਾ। ਤੇ ਹੋਰ ਨਹੀਂ, ਉਹਨੇ ਕੋਈ ਇਹ ਗੱਲ ਵਿੱਚ ਹੈ ਨਹੀਂ ਹੈਗਾ। ਮਤਲਬ ਵੀ ਉਧਰ ਨੂੰ ਗਏ ਆ ਤੇ ਉਹਨਾਂ ਜਾ ਕੇ ਵੇਖਿਆ, ਉਹ ਤੇ ਗਏ ਆਪਣੇ ਕੰਮ ਹੀ ਗਏ, ਕੰਮ ਕਰਨ ਗਏ? ਕੰਮ ਕਰਨ ਗਏ, ਦਿਹਾੜੀ ਤੇ ਗਏ। ਉਹਨੇ ਜਿਹਨੇ ਓਜਲੀ ਰਹਿੰਦੇ ਆ, ਜਿਹਨੇ ਸਤਨਾਮ ਉਹਨਾਂ ਦਾ ਟੱਬਰ ਆ ਨਾ, ਓਜਲੀ ਤੇ ਗੁਰਦਾਸਪੁਰ ਲਾਗੇ। ਉਹਨਾਂ ਨੂੰ ਪੁੱਛਾ ਕੇ ਤੁਸੀਂ ਪੁੱਛ ਸਕਦੇ ਜੀ ਵੀ ਕਿਸ ਤਰ੍ਹਾਂ ਦੱਸ ਦੇਣਗੇ ਵੀ ਇਦਾਂ ਲਿਆਂਦਾ ਹੀ ਘਰੋਂ। ਅੱਛਾ।